ਗੁਰਬਖਸ਼ ਸਿੰਘ ਪ੍ਰੀਤ ਲੜੀ ਦੀ ਕਹਾਣੀ ਅੰਜੂ ਗਾੜੂ ਆਂਧਰਾ ਚੋਂਗੋਲ ਰੇਲਵੇ ਸਟੇਸ਼ਨ ਦੇ ਮੁਸਾਫਰਖਾਨੇ 'ਚ ਬੈਠਾ ਗੱਡੀ ਉਡੀਕ ਰਿਹਾ ਸੀ ਸਮਾਂ ਸੰਝ ਦਾ ਸੀ ਤੇ ਅਖੀਰ ਦਸੰਬਰ ਦਾ ਸੂਰਜ ਸੁਨਹਿਰੇ ਆਕਾਸ਼ ਵਿੱਚੋਂ ਜਿਵੇਂ ਰਤਿ ਕਾਲੀਨਾ ਉੱਤੇ ਕੋਈ ਛਬੀਲਾ ਸਾਜਣ ਕਦਮ-ਕਦਮ ਹੇਠਾਂ ਲੈਂਦਾ ਮੈਨੂੰ ਕਮਰੇ ਦੇ ਬੂਹੇ 'ਚੋਂ ਪਲੇਟਫਾਰਮ ਦੇ ਪਾਰ ਦਿਸ ਰਿਹਾ ਸੀ ਪਰ ਮੇਰੇ ਕਮਰੇ ਅੰਦਰ ਕੋਈ ਸੂਰਜ ਚੜ੍ਹ ਵੀ ਰਿਹਾ ਸੀ ਇਕ ਪ੍ਰੇਮੀ ਜੋੜਾ ਨਵੀਂ ਕਲੀ ਨੁਕਰੇ ਬੈਠਾ ਗੰਗ ਮਸਕੁਰਾ ਰਿਹਾ ਸੀ ਦਿਖਾਵੇ ਲਈ ਭਾਵੇਂ ਮੈਂ ਤੱਕਦਾ ਬਾਹਰਲੇ ਸੂਰਜ ਅਸਤ ਵੱਲ ਈਸਾ ਧਿਆਨ ਮੇਰਾ ਅੰਦਰ ਸੂਰਜ ਚੜਨੀ ਚ ਲੱਗਾ ਸੀ ਤੇ ਇਸ ਪ੍ਰੀਤ ਡਰਾਮੇ ਦੀ ਝਾਤੀ ਲਈ ਮੇਰੇ ਅੰਦਰੋਂ ਸ਼ੁਕਰ ਦਾ ਅਹਿਸਾਸ ਉੱਠਿਆ ਹੀ ਸੀ ਕਿ ਅਚਾਨਕ ਹੀ ਕਨੋਖੀ ਮਿੱਠੀ ਲੈ ਮੇਰੇ ਕੰਨਾਂ ਚ ਆ ਪਈ ਜਿਕਰ ਜੱਪਿਆ ਪ੍ਰੇਮੀ ਦੀਆਂ ਖਾਮੋਸ਼ ਆਦਾਵਾਂ ਸੰਗੀਤ ਸੁਰ ਹੋ ਗਈਆਂ ਸਨ ਪਰ ਨਹੀਂ ਉਹ ਤਾਂ ਬੇਸ਼ੱਕ ਇੱਕ ਦੂਜੀ ਦੀਆਂ ਅੱਖਾਂ 'ਚ ਵੇਖ ਰਹੇ ਸਨ ਉਹ ਲੈ ਕੇ ਤੋਂ ਬਾਹਰੋਂ ਨਹੀਂ ਬਾਹਰੋਂ ਆਈ ਸੀ ਤੇ ਉਹਦੇ 'ਚ ਮੇਰੇ ਲਈ ਇਸ ਪਿਆਰ ਰਸ ਨਾਲੋਂ ਵੀ ਵਧੇਰੇ ਕੋਈ ਖਿੱਚ ਸੀ ਦਿਲਚੀ ਪ੍ਰੇਮੀਆਂ ਕੋਲੋਂ ਆਗਿਆ ਮੰਗ ਕੇ ਮੈਂ ਆਵਾਜ਼ ਦੀ ਸਿੱਧੇ ਤੁਰ ਪਿਆ ਤੇ ਜਿਉਂ-ਜਿਉਂ ਨੇੜੇ ਗਿਆ ਉਹ ਆਵਾਜ਼ ਬੜਾ ਥਿਰਕਦਾ ਸੰਗੀਤ ਬਣਦੀ ਗਈ ਤੀਸਰੇ ਦਰਜੇ ਦੇ ਮੁਸਾਫਰਖਾਨੇ 'ਚ ਬੈਂਚਾਂ ਉੱਤੇ ਕਈ ਲੋਕ ਬੈਠੇ ਸਨ ਕੋਈ ਉਹਨਾਂ 'ਚ ਗਾ ਰਿਹਾ ਸੀ ਆਵਾਜ਼ ਕੁੜੀ ਵਰਗੀ ਕੋਮਲ ਸੀ ਪਰ ਕੁੜੀ ਉਹ ਸਾਰੀ ਭੇਡ 'ਚ ਕੋਈ ਦਿਸਦੀ ਨਹੀਂ ਸੀ ਚੰਗੀ ਤਰ੍ਹਾਂ ਨੀਂਦ ਜਲਾਈ ਇੱਕ ਮੁੰਡਾ ਨੌਂ ਕੋ ਵਰਿਆਂ ਦਾ ਨੱਚ ਵੀ ਤੇ ਗਾਉ ਵੀ ਰਿਹਾ ਸੀ ਮੇਰੇ ਵੱਲੋਂ ਦੀ ਪਿੱਠ ਸੀ ਸਿਰ ਉੱਤੇ ਮੈਲੀ ਜਿਹੀ ਬਲੇਟੀ ਪੱਗ ਜਿਹਦੇ ਵਿੱਚ ਅਨਕਟੀਆਂ ਲੇਟਾਂ ਬਾਹਰ ਦਿਸ ਰਹੀਆਂ ਸਨ ਤੇ ਕਈ ਵਾਰੀ ਸਿਰ ਖੁਰਕਦਾ ਸੀ ਕੁਰਤੇ ਦੀਆਂ ਲੀਰਾਂ ਵਗਦੀਆਂ ਸਨ ਪੈਰ ਨੰਗੇ ਲੱਤਾਂ ਖੁਰਕ ਖੁਰ ਕੇ ਚਿੜਿਟੀਆਂ ਹੋਈਆਂ ਉਹਦੇ ਗਲੋਂ ਇੱਕ ਪਾਸੇ ਐਲੂਮੀਨੀਅਮ ਦਾ ਗਲਮੇਦਾਰ ਪਤੀਲਾ ਡੋਰੀ ਨਾਲ ਲਟਕ ਰਿਹਾ ਸੀ ਤੇ ਇਸ ਪਤੀਲੇ ਉੱਤੇ ਡਾਢੀ ਮਟਕ ਨਾਲ ਛੁਟਕੀਆਂ ਮਾਰਦਾ ਸੀ ਉਦਾ ਮੂੰ ਮੇਰੇ ਵੱਲ ਕੋਇਆ ਚਮਕਦੀ ਪ੍ਰੁਣਕ ਦੀ ਆਵਾਜ਼ ਮੈਲਾ ਪੀਲਾ ਮੂੰ ਛਿੱਟੀਆਂ ਅੱਖਾਂ ਪਰ ਬੁੱਲਾਂ ਉਤੇ ਅਣਮੁੱਖ ਦੀ ਮੁਸਕਰਾਹਟ ਹੱਥਾਂ ਪੈਰਾਂ ਦੇ ਗਲ ਉਤੇ ਕਮਾਲ ਦਾ ਕਾਬੂ ਕਈ ਵਾਰੀ ਉਹ ਖੁਰਕਦਾ ਪਰ ਪੈਰ ਦਾ ਤਾਲ ਨਾ ਟੁੱਟਦਾ ਨਾ ਝੁਟਕੀਦਾ ਤੇ ਗੀਤਾਂ ਦਾ ਵੀ ਕੋਈ ਖਜ਼ਾਨਾ ਸੀ ਉਹਦੇ ਅੰਦਰ ਇੱਕ ਮੁੱਕਦਾ ਸਰੋਤ ਹੋਰ ਲਈ ਫਰਮਾਇਸ਼ ਕਰਦੇ ਹਰੇਕ ਤਰਜ਼ ਨਾਲ ਵੱਖਰੇ ਕਦਮੋਂ ਪੁੱਟਦਾ ਇਕ ਕਵੀਸ਼ ਸ਼ਬਦੋ ਦੀ ਜ਼ੁਬਾਨ ਦਾ ਮੈਂ ਸਮਝਦਾ ਨਹੀਂ ਸੀ ਪਰ ਮਹਿਸੂਸ ਕਰ ਰਿਹਾ ਸੀ ਕਿ ਸਿਨਮਾ ਦੀਆਂ ਸਸਤੀਆਂ ਸੁਰਾਂ ਨਹੀਂ ਸਨ ਭਜਨਾ ਵਰਗੀ ਉਹਨਾਂ 'ਚ ਸਵਛਤਾ ਸੀ ਸਦੀਵੀ ਸੁੱਚੇ ਪ੍ਰੇਮ ਦੀ ਉਹਨਾਂ 'ਚ ਆਰਾਧਨਾ ਸੀ ਸਮਝਣ ਦੀ ਮੇਰੀ ਬੇਕਰਾਰੀ ਨੂੰ ਜਾਂਚ ਕੇ ਇੱਕ ਅੰਗਰੇਜ਼ੀ ਬੋਲ ਸਕਣ ਵਾਲਾ ਮੁਸਾਫਿਰ ਮੇਰੇ ਕੋਲ ਆ ਬੈਠਾ ਉਹਨੇ ਮੈਨੂੰ ਇੱਕ ਗੀਤ ਦਾ ਅਰਥ ਸਮਝਾਇਆ ਨਦੀ ਦੇ ਪਾਟ ਉੱਤੇ ਬਿਰਛ ਦੇ ਓਹਲਿਓਂ ਸਾਵਰੀਆ ਮਟਕ ਦੇ ਨਿਕਲੇ ਤੇ ਗੋਰੀ ਦੀ ਗਗਰੀ ਆ ਨਾਲੋਂ ਉਹਦੇ ਬੁੱਲ ਵਧੇਰੇ ਛਲਕੇ ਮੈਂ ਪੁੱਛਿਆ ਇਹ ਮੁੰਡਾ ਸ਼ੌਕ ਨਾਲ ਗਾਉਂਦਾ ਹੈ ਜਾਂ ਮੰਗਣ ਲਈ ਮੰਗਣ ਲਈ ਤੇ ਕਈ ਗਾਣੇ ਗਾ ਕੇ ਉਹ ਬਹਿ ਗਿਆ ਕੁਝ ਚਿਰ ਖੰਗ ਕੇ ਤੇ ਫਿਰ ਅਜੀਬ ਤਰ੍ਹਾਂ ਮੁਸਕਰਾ ਕੇ ਉਸ ਹੱਥ ਵਧਾਇਆ ਬੜੀ ਭੋਲੀ ਬੜੀ ਸਾਦੀ ਭਾਵੇਂ ਉਹਦੀ ਮੁਸਕਰਾਟ ਸੀ ਪਰ ਉਹ ਮਸਕੀਨ ਮੁਸਕਰਾਟ ਨਹੀਂ ਸੀ ਉਹਦੇ 'ਚ ਸੁਣਨ ਵਾਲਿਆਂ ਦੀ ਕਦਰ شناਸੀ ਉੱਤੇ ਤਾਨਾ ਸੀ ਇੱਕ ਇੱਕ ਕਰਕੇ 8-10 ਪੈਸੇ ਸਭ ਪਾਸਿਆਂ ਤੋਂ ਆਏ ਉੱਠ ਕੇ ਕਿਸੇ ਕੋਲੋਂ ਜਾ ਕੇ ਤਰਲੇ ਨਾਲ ਉਸਨੇ ਮੰਗਿਆ ਨਾ ਮੈਂ ਆਪਣੇ ਸਾਥੀ ਨੂੰ ਹੀ ਤੁਰਪਿਆ ਦੇ ਕੇ ਆਖਿਆ ਜੇ ਉਹ ਮੁੰਡਾ ਮੈਨੂੰ ਆਪਣੀ ਕਹਾਣੀ ਜਿੰਨੀ ਉਹ ਸੁਣਾ ਸਕਦਾ ਹੋਵੇ ਸੁਣਾ ਦੇਵੇ ਰੁਪਿਆ ਤੋਂ ਨਹੀਂ ਲੈ ਲਿਆ ਪਰ ਸ਼ੁਕਰਗੁਜ਼ਾਰੀ ਚੋਂ ਦਾ ਕੋਈ ਅੰਗ ਨਾ ਹਿੱਲਿਆ ਤੇ ਉਹ ਮੇਰੇ ਸਾਥੀ ਦੇ ਇਸ਼ਾਰਾ ਕਰਨ ਤੇ ਮੇਰੇ ਕੋਲ ਆਖ ਲੋਤਾ ਮੇਰਾ ਨਾਂ ਅੰਜੂ ਗੜੂ ਹੈ ਮੇਰੀ ਉਮਰ 11 ਸਾਲ ਹੈ ਮੇਰਾ ਪਿਓ ਬੁੱਢਾ ਹੈ ਮਾਂ ਬੁੱਢੀ ਨਹੀਂ ਕਮਜ਼ੋਰ ਹੈ ਪਤਲੀ ਹੈ ਬੜੀ ਚੰਗੀ ਹੈ ਪਿਓ ਮੇਰਾ ਵਾਣ ਵਟਦਾ ਹੈ ਰੁਪਿਆ 1.5 ਕਮਾ ਲੈਂਦਾ ਹੈ ਮੈਂ ਵੀ ਚਾਰ ਅਠਾ ਨੇ ਮੰਗ ਲਿਆਉਣਾ ਮੈਂ ਪੁੱਛਿਆ ਗਾਣਾ ਤੂੰ ਕਿਹਦੇ ਕੋਲੋਂ ਸਿੱਖਿਆ ਇੱਕਦਮ ਹੱਸ ਪਿਆ ਇਹ ਮੇਰਾ ਗਾਣਾ ਪਾਉਣ ਦਾ ਗਾਣਾ ਹੈ ਮੈਂ ਕਿੱਥੋਂ ਨਹੀਂ ਸਿੱਖਿਆ ਮੰਦਰਾਂ 'ਚ ਲੋਕ ਗਾਉਂਦੇ ਆ ਸਕੂਲਾਂ 'ਚ ਬੱਚੇ ਗਾਉਂਦੇ ਆ ਬਾਜ਼ਾਰਾਂ 'ਚ ਸਿੰਮੀਆਂ ਵਾਲੀ ਰਿਕਾਰਡ ਵਜਾਉਂਦੇ ਫਿਰਦੇ ਆ ਮੈਨੂੰ ਜਦੋਂ ਪਿਓ ਦਾ ਕੰਮ ਨਹੀਂ ਹੁੰਦਾ ਮੈਂ ਇਹਨਾਂ ਥਾਵਾਂ 'ਤੇ ਫਿਰਦਾ ਰਹਿਣਾ ਮੈਂ ਪੁੱਛਿਆ ਘਰ 'ਚ ਤੇਰਾ ਗਾਣਾ ਕਦੇ ਕੋਈ ਸੁਣਦਾ ਪਹਿਲਾਂ ਤਾਂ ਪਿਓ ਗੁੱਸੇ ਹੁੰਦਾ ਸੀ ਮਾਰਦਾ ਵੀ ਸੀ ਕਿ ਟੰਟਨ ਕਰਦਾ ਰਹਿਣਾ ਆ ਮੇਰੇ ਨਾਲ ਕੰਮ ਕਰ ਫਿਰ ਮੈਨੂੰ ਕੁਝ ਮਿਲਣ ਲੱਗ ਪਿਆ ਮੈਂ ਇੱਕ ਅੱਦੇ ਆਨੇ ਦਾ ਕੁਝ ਖਾ ਕੇ ਬਾਕੀ ਉਹਨੂੰ ਲਿਆ ਦੇਣਾ ਤੇ ਹੁਣ ਉਹ ਗੁੱਸੇ ਨਹੀਂ ਹੁੰਦਾ ਪਰ ਉਹ ਮੇਰਾ ਗਾਣਾ ਸੁਣਦਾ ਨਹੀਂ ਮਾਂ ਕਦੇ-ਕਦੇ ਜਦੋਂ ਕੰਮ ਛੇਤੀ ਮੁਕਾਲਵੇ ਆਂਦੀ ਏ ਗਾੜੂਆ ਉਹ ਨਦੀ ਪਾਰ ਤੇ ਗਗਰੀਆ ਵਾਲਾ ਗਾਣਾ ਸੁਣਾ ਮੇਰੇ ਮਾਪੇ ਉਹਦੀ ਝੌਂਪੜੀ ਨਦੀ ਕੰਢੇ ਸੀ ਦੋ ਭੈਣਾਂ ਵੀ ਹਨ ਪਰ ਛੋਟੀਆਂ ਨੇ ਮੈਂ ਸਵਾ ਕੇ ਕੱਪੜੇ ਕਦੀ ਨਹੀਂ ਪਾਈ ਲੱਥੇ ਪੁਰਾਣੇ ਕੋਈ ਦੇ ਦਿੰਦਾ ਕਈ ਵਾਰੀ ਮੇਰੇ ਲਈ ਖਾਣ ਨੂੰ ਕੁਝ ਨਹੀਂ ਬਚਦਾ ਕਦੇ ਕੋਈ ਬੜਾ ਚਿਰ ਗਵਾ ਲੈਂਦੇ ਉਦੋਂ ਮੈਂ ਮਾਂ ਦੇ ਸਾਹਮਣੇ ਗੋਂਗਾ ਕੇ ਸੌਂ ਜਾਂਦਾ ਗਾਣਾ ਮੇਰੀ ਭੁੱਖ ਲਾ ਦਿੰਦਾ ਹੈ ਬਿਮਾਰ ਮੈਂ ਬਹੁਤਾ ਨਹੀਂ ਹੁੰਦਾ ਭਗਵਾਨ ਰਾਜ਼ੀ ਕਰ ਦਿੰਦਾ ਦਵਾਈ ਮੈਂ ਕਦੇ ਖਾਦੀ ਨਹੀਂ ਬਿਮਾਰੀ ਚ ਮੈਨੂੰ ਕਈ ਤਰ੍ਹਾਂ ਸੁੱਝਦੀਆਂ ਨਹੀਂ ਭਗਵਾਨ ਉਦੋਂ ਮੈਨੂੰ ਸੁੱਤਿਆਂ ਭੀਅਾਂ ਸਿਖਾਉਂਦਾ ਮੈਨੂੰ ਸੁਪਨੇ ਬੜੇ ਆਉਂਦੇ ਨੇ ਉਹਨਾਂ ਚ ਮੈਂ ਬੜਾ ਸੋਹਣਾ ਗੌਨਾਵਾਂ ਬੜੇ ਲੋਕ ਸੁਣਦੇ ਨੇ ਰੁਪਈਆ ਦਾ ਮੀਹ ਵਰ ਪੈਂਦਾ ਮੇਰੇ ਪੈਰ ਹੀ ਠੰਣ ਛਣਕਦੇ ਨੇ ਮੇਰੇ ਗਿੱਟੇ ਰੁਪਈਆਂ ਨਾਲ ਕੱਜੇ ਜਾਂਦੇ ਨੇ ਮੈਂ ਥੋ ਨੱਚਿਆ ਨਹੀਂ ਜਾਂਦਾ ਤੇ ਜਾਗ ਖੁੱਲ ਜਾਂਦੀ ਹੈ ਠੰਣ ਪਰਾਲੀ 'ਚ ਮੇਰੀ ਲੱਤ ਫਸੀ ਹੁੰਦੀ ਹੈ ਮੈਂ ਫੇਰ ਅੱਖਾਂ ਮੀਟ ਲੈਣਾ ਫੇਰ ਉਹ ਸੁਪਨਾ ਕਿਤੇ ਆ ਜਾਏ ਜਿਨ੍ਹਾਂ ਸੁਣਿਓ ਹੱਸਦੇ ਪਰੰਜੂ ਗੜ ਨਹੀਂ ਸੀ ਹੱਸ ਰਿਹਾ ਨਾ ਮੈਨੂੰ ਹਾਸਾ ਆਇਆ ਮੈਂ ਉਹਨਾਂ ਸ਼ੁਭਿਚਾਵਾ ਮੈਂ ਉਹਨੂੰ ਸ਼ੁਭਿਚਾਵਾ ਦੇ ਕੇ ਪਲੇਟਫਾਰਮ ਉੱਤੇ ਆ ਗਿਆ ਕਮਰੇ 'ਚ ਨਾ ਗਿਆ ਉਹ ਪ੍ਰੇਮ ਰਾਸ ਮੈਨ ਭੁੱਲ ਗਈ ਸੀ ਮੈਲੇ ਪੈਰਾਂ ਦੀ ਟੁਪ ਟੁਪ ਖਾਲੀ ਭਾਂਡੇ ਤੇ ਪਰਵੀ ਛੁੱਟ ਛੁੱਟ ਪੀਲੇ ਬੁੱਲਾਂ ਸੁਲਾਲ ਟੁਣਕ ਦੇ ਬੋਲ ਮੇਰੇ ਕੰਨ ਵੱਜ ਰਹੇ ਮੇਰੇ ਪੈਰ ਮੱਚ ਰਹੇ ਸੰਕਦੇ ਮੈਂ ਉਸ ਗੱਡੀ ਨਾਲ ਚੜਨਾ ਹੁੰਦਾ ਮੈਂ ਉਹਦੇ ਘਰ ਜਾ ਕੇ ਢੂੰਡਣਾ ਚਾਹੁੰਦਾ ਸਾਂ ਕਿ ਚਟਾਨ ਵਰਗੀ ਖਰਵੀ ਉਹਦੇ ਟੱਬਰ ਦੀ ਜ਼ਿੰਦਗੀ 'ਚ ਕਿਹੜੀ ਚੀਜ਼ ਸੀ ਜਿੱਥੋਂ ਹੀ ਕੋਮਲ ਜੀ ਕਰੰਬਲ ਫੁੱਟ ਨਿਕਲੀ ਪਰ ਗੱਡੀ ਦਾ ਦੁਰਾੜਾ ਸਿਗਨਲ ਡਿੱਗ ਪਿਆ ਮੈਂ ਪਲੇਟਫਾਰਮ ਦੇ ਉੱਪਰ ਲਈ ਨਵਿਕਲੇ ਸਿਰੇ ਤੇ ਪਹੁੰਚ ਗਿਆ ਸਰ ਉੱਥੇ ਇਕਾਂਤ ਚ ਫਿਰਦਾ ਰਿਹਾ ਇੱਕ ਪਾਸੇ ਪੁੰਝੇ ਕਿਸਤਰੀ ਲੇਟੀ ਹੋਈ ਸੀ ਪੈਰਾਂ ਤੋਂ ਗਲ ਤੱਕ ਉਸ ਆਪਣੀ ਧੋਤੀ ਖਿੱਚੀ ਸੀ ਉਹਦਾ ਮੂੰਹ ਜਵਾਨ ਪਰ ਨਿਬਲ ਸੀ ਉਹਦੇ ਸਾਲ ਕੋ ਭਰ ਦੇ ਬੱਚੇ ਨੇ ਹੀਠੋਂ ਦੀ ਇੱਕ ਛਾਤੀ ਖਿੱਚ ਕੇ ਬਾਹਰ ਕੱਢੀ ਹੋਈ ਸੀ ਉਹਨੂੰ ਪਿੰਦਾ ਥੋੜਾ ਬਹੁਤਾ ਉਹਦੇ ਨਾਲ ਖੇਡਦਾ ਸੀ ਵਿੱਚੋਂ ਦੁੱਧ ਬਹੁਤਾ ਉਹਨੂੰ ਆਉਂਦਾ ਨਹੀਂ ਹੋਣਾ ਪਰ ਉਹ ਖੁਸ਼ ਸੀ ਮਾਂ ਨਾਲੋਂ ਤਕੜਾ ਸੀ ਮਾਂ ਕਮਜ਼ੋਰ ਮੁਸਕਣੀ ਨਾਲ ਉਹਦੀਆਂ ਖੇਡਾਂ ਦਾ ਹੁੰਗਾਰਾ ਦੇਂਦੀ ਜਾਂਦੀ ਸੀ ਅੰਜੂ ਗਾੜੂ ਦੀ ਮਾਂ ਦਾ ਮੇਰੇ ਮਨ 'ਚ ਬਣਿਆ ਚਿੱਤਰ ਸਾਹਮਣੇ ਆ ਗਿਆ ਮੈਂ ਫਿਰਦਾ ਰਿਹਾ ਮੇਰੀ ਨੀਵੀਂਆਂ ਅੱਖੋਂ ਸ ਬੱਚੇ ਤੇ ਟਿਕੀ ਰਹਿੰਦੀ ਹਰ ਫੇਰੇ ਬਾਅਦ ਉਹ ਬੱਚਾ ਮੈਨੂੰ ਵੱਡਾ ਹੋ ਗਿਆ ਦਿਸਦਾ ਤੇ ਜਦੋਂ ਗੱਡੀ ਦੀ ਘੰਟੀ ਸੁਣ ਕੇ ਅਖੀਰਲੀ ਫੇਰੇ ਮੈਂ ਸਟੇਸ਼ਨ ਵੱਲ ਮੁੜਿਆ ਤਾਂ ਮੈਨੂੰ ਅੰਜੂ ਗਾੜੂ ਜੱਡਾ ਹੋ ਗਿਆ ਦਿਸਿਆ ਤੇ ਚਾਰ ਕਦਮ ਅੱਗੇ ਜਾ ਕੇ ਕੀ ਵੇਖਦਾ ਅੰਜੂ ਗਾੜੂ ਮੇਰੇ ਰਾਤ ਖਲੋਤਾ ਹੈ ਤੇ ਉਹਦੇ ਨਾਲ ਇੱਕ ਸਾਥੀ ਸੀ ਹੁਣ ਅੰਜੂ ਗਾੜੂ ਉਹਦੋਂ ਨਾਲੋਂ ਵੀ ਮੈਨੂੰ ਵੱਧ ਚੰਗਾ ਲੱਗਾ ਉਹਦੀਆਂ ਅੱਖਾਂ 'ਚ ਇੱਕ ਉਹ ਸ਼ੁਕਰਗੁਜ਼ਾਰੀ ਦਾ ਅਹਿਸਾਸ ਵੀ ਸੀ ਜਿਹੜਾ ਉਹਦੋਂ ਨਾ ਵੇਖ ਕੇ ਉਹਦੀ ਬੇਪਰਵਾਹੀ ਤੋਂ ਮੈਂ ਹੈਰਾਨ ਹੋਇਆ ਸੀ ਉਹ ਮੇਰੇ ਸਾਹਮਣੇ ਇਕੱਲਾ ਸੀ ਉਹਦਾ ਸਾਥੀ ਸਿਰਫ ਉਹਦੀ ਗੱਲ ਸਮਝਾਉਣ ਲਈ ਨਾਲ ਆਇਆ ਸੀ ਉਹਦੇ ਹਰ ਰੰਗ 'ਚ ਕੋਈ ਆਖਣ ਦੀ ਬੇਚੈਨੀ ਸੀ ਮੈਂ ਉਹਦੇ ਮੋਢਿਆਂ ਉੱਤੇ ਹੱਥ ਫੇਰ ਕੇ ਉਹਦੇ ਸਾਥੀ ਕੋਲੋਂ ਪੁੱਛਿਆ ਅੰਜੂ ਗਾੜੂ ਕੀ ਕਹਿਣਾ ਚਾਹੁੰਦਾ ਹੈ ਤੁਹਾਡੇ ਕੋਲ ਵਿਦਾ ਮੰਗਣ ਆਇਆ। ਕਹਿੰਦਾ ਉਦੋਂ ਉਹਦੇ ਕੋਲੋਂ ਕੁਝ ਆਖਿਆ ਨਹੀਂ ਗਿਆ। ਮੈਂ ਹੱਥ ਮਿਲਾਉਣ ਲਈ ਅਗਾਹ ਕੀਤਾ ਪਰ ਉਹਨੇ ਹੱਥ ਜੋੜ ਦਿੱਤੇ। ਉਹਦੀ ਪਿੱਠ ਉੱਤੇ ਮੈਂ ਥਾਪੀ ਦਿੱਤੀ। ਉਹਨੂੰ ਦੱਸਿਆ ਵੀ ਆਪਣੀ ਸਾਰੀ ਉਮਰ ਮੈਂ ਉਹਦੇ ਵਰਗਾ ਗਾਣਾ ਕਦੇ ਨਹੀਂ ਸੁਣਿਆ। ਉਹਨੂੰ ਜਦੋਂ ਉਹਦੇ ਸਾਥੀ ਨੇ ਮੇਰੀ ਗੱਲ ਤਰਜਮਾ ਕਰਕੇ ਦੱਸੀ ਤਾਂ ਉਹ ਸੱਖਾਂ ਚੁੱਕ ਕੇ ਮੇਰੇ ਵੱਲ ਤੱਕਿਆ। ਉਹ ਅੱਖਾਂ ਇੱਕ ਪਾਲੀ ਓਡੀਆਂ ਚਿੱਟੀਆਂ ਨਹੀਂ ਸੀ ਰਹੀਆਂ। ਜਾਗਦੇਆਂ। ਅੱਜ ਉਹਨੇ ਆਪਣਾ ਪਿਆਰਾ ਸੁਪਨਾ ਵੇਖ ਲਿਆ ਸੀ। ਵਿਦਾ ਲੈਣੋਂ ਆਇਆ ਸੀ। ਵਿਦਾ ਮੈਂ ਲਈ। ਉਹ ਜਿੱਕਰ ਪੈਰ ਪ੍ਰਾਲੀ ਚ ਫਸਿਆ ਉਥੇ ਖੜੋਤਾ ਰਿਹਾ ਆਪਣਾ ਡੱਬਾ ਢੂੰਡ ਕੇ ਮੈਂ ਬਹਿ ਗਿਆ ਆਪਣੇ ਦਿਲ ਚ ਬੈਠੇ ਅੰਜੂ ਗਾੜੂ ਨਾਲ ਗੱਲਾਂ ਕਰਨ ਲਈ ਅੱਖਾਂ ਮੀਟਣ ਹੀ ਲੱਗਾ ਸਾਂ ਕਿ ਅੰਜੂ ਗਾੜੂ ਮੇਰੇ ਖਾਨੇ ਦਾ ਹੈਂਡਲ ਮੋੜ ਰਿਹਾ ਸੀ ਮੈਂ ਉੱਠ ਕੇ ਪੁੱਛਿਆ ਕਿ ਉਹ ਵੀ ਉਸੇ ਗੱਡੀ ਚ ਜਾਣ ਵਾਲਾ ਸੀ ਮੈਂ ਖੁਸ਼ ਹੋਇਆ ਕਿ ਮੇਰੇ ਨਾਲ ਜਾਏਗਾ ਉਹਦੀ ਟਿਕਟ ਦਾ ਕਿਰਾਇਆ ਮੈਂ ਭਰ ਦੇਵਾਂਗਾ ਪਰ ਉਹਦੇ ਸਾਥੀ ਨੇ ਦੱਸਿਆ ਅੰਜੂ ਚਾਹੁੰਦਾ ਸੀ ਮੈਂ ਉਹਨੂੰ ਨਾਲ ਹੀ ਲੈ ਜਾਵਾਂ ਆਪਣੇ ਸ਼ਹਿਰ ਆਪਣੇ ਪਿੰਡ ਆਪਣੇ ਘਰ ਉਹ ਮੈਨੂੰ ਗਾਣੇ ਸੁਣਾਏਗਾ ਮੇਰੇ ਬੱਚਿਆਂ ਨੂੰ ਗਾਣਾ ਸਿਖਾਏਗਾ ਉਹ ਮੇਰੇ ਨਿੱਕੇ ਲਈ ਨੱਚਿਆ ਕਰੇਗਾ ਉਹ ਖੂ ਗੁਰੂਆਂ ਨਾਲ ਹੋਰ ਵੀ ਚੰਗਾ ਨੱਚ ਲਏ। ਹੋਰ ਨੇੜੇ ਹੋ ਕੇ ਮੈਂ ਅੰਜੂ ਨੂੰ ਵੇਖਿਆ ਉਹ ਨਹੀਂ ਰਹੀ ਪੂਰੀ ਪੰਘਰੀ ਹੋਈ ਆਤਮਾ ਸੀ। ਸਰੀਰ ਤਾਂ ਉਹਦਾ ਅੱਗੇ ਹੀ ਕੋਈ ਬਹੁਤਾ ਨਹੀਂ ਸੀ। 11 ਵਰਿਆਂ ਚੋਂ ਮਸਾਂ ਨਵਾਂ ਦਾਦਾ ਦਿਸਦਾ ਸੀ। ਪਰ ਉਸ ਘੜੀ ਨਿਰਾਪਰਾ ਆਪਣੀ ਗੀਤ ਦੀ ਲਹਿ ਬਣ ਗਿਆ। ਪਤਲੀ ਬਾਸਤੀ ਪੂਰੀ ਵਰਗਾ ਜਿਹਦੇ ਛੇਕਾਂ ਚੋਂ ਨਿਕਲੀ ਸੁਰ ਦੂਰ ਦੂਰ ਤੁਰਦਿਆਂ ਨੂੰ ਖੜਵਾ ਦਿੰਦੀ ਸੀ ਕਮਾਂ 'ਚ ਜੁਟਿਆ ਹੱਥੋਂ ਕੰਮ ਛੁਡਵਾ ਦਿੰਦੀ ਐ ਬੇਸ਼ਬਦ ਸੁਨੇਹੇ ਦਿੰਦੀਆਂ ਉਹਦੀਆਂ ਅੱਖਾਂ 'ਚ ਮੈਂ ਤੱਕ ਰਿਹਾ ਸਾਂ ਉਹਦੇ ਗਾਵੇਂ ਅਣਗਵੇਂ ਸਾਰੇ ਗੀਤ ਮੇਰੀ ਰੂਹ 'ਚ ਰਚ ਰਹੇ ਸਨ ਇੱਕ ਖਿੰਣ ਲਈ ਹੱਥ ਮੇਰਾ ਬੂਹੇ ਦੇ ਹੈਂਡਲ ਵੱਲ ਵੱਧ ਗਿਆ ਜੀ ਚਾਇਆ ਖੋਲ ਕੇ ਅੰਜੂ ਨੂੰ ਚੜਾ ਲਵਾਂ ਉਹਦੇ ਤੋਤੇ ਹੋਏ ਪੈਰਾਂ 'ਚ ਕਿਹੋ ਜਿਹਾ ਨਾਚ ਛਣਕੇਗਾ ਮੇਜ ਕੇ ਸੀਤੇ ਕੁੜਤੇ 'ਚ ਕਿਹੋ ਜਿਹਾ ਫਾਬੇਗਾ ਗੀਤਾਂ ਵਰਗੇ ਉਹਦੇ ਬਰੀਕ ਨਕਸ਼ ਇਕੋ ਦਲਾਸੇ 'ਚ ਚਮਕ ਪਏ ਸਨ ਰੱਜ ਕੇ ਖਾਧੀ ਖੁਰਾਕ ਨਾਲੋ ਕਿਹੋ ਜੀ ਭਾ ਮਾਰਨਗੇ ਪਰ ਹੈਂਡਲ ਫੇਰਨ ਦੀ ਥਾਂ ਮੈਂ ਉਹਦੇ ਮੂੰਹ ਤੇ ਹੱਥ ਰੱਖ ਦਿੱਤਾ ਉਹਦਾ ਹੱਥ ਮੇਰਾ ਉਸ ਉਹ ਹੱਥ ਮੇਰਾ ਉਸ ਫੜ ਲਿਆ ਦੂਜੇ ਆਪਣੇ ਹੱਥ ਨਾਲ ਮੈਂ ਉਹਦਾ ਹੱਥ ਘੁੱਟਿਆ ਮੇਰੇ ਅੰਦਰ ਕੁਝ ਹੋਇਆ ਤੂੰ ਕਹਾਣੀ ਹੈ ਗਾੜੂਆ ਮੈਂ ਕਹਾਣੀ ਲੇਖਕ ਆ ਸਾਡੇ ਲੋਕ ਆਪਣੀ ਤਕਦੀਰ ਨਾਲ ਘੁਲ ਰਹੇ ਹਨ ਇਸ ਲਈ ਤੇਰੇ ਗੀਤਾਂ ਤੇ ਮੇਰੀਆਂ ਕਹਾਣੀਆਂ ਨੂੰ ਪੂਰਾ ਮੁੱਲ ਪਵਾਉਣ ਲਈ ਉਹਨਾਂ ਦੀ ਜਿੱਤ ਤੱਕ ਉਡੀਕਣਾ ਪਏਗਾ ਮੇਰੀ ਚੰਗੀ ਦਿਸਣੀ ਤੋਂ ਤੂੰ ਭੁੱਲ ਗਿਆ ਹਾਂ ਤੂੰ ਤੇ ਮੈਂ ਨਜ਼ਦੀਕੀ ਰਿਸ਼ਤੇਦਾਰ ਲੀਰਾਂ 'ਚ ਤੂੰ ਤੇ ਸੀ ਤੇ ਕਪੜਿਆਂ 'ਚ ਮੈਂ ਆਪਣੇ ਹੁਨਰ ਦਾ ਮੁੱਲ ਪਵਾਉਣ ਲਈ ਦੋਹਾਂ ਨੇ ਟੱਕਰਾਂ ਮਾਰੀਆਂ ਹਨ ਤੇਰੀਆਂ ਅਜੇ ਸ਼ੁਰੂ ਹੋਈਆਂ ਨੇ ਮੁੱਕੀਆਂ ਅਜੇ ਮੇਰੀਆਂ ਵੀ ਨਹੀਂ ਉਹਦਾ ਸਾਥੀ ਪਤਾ ਨਹੀਂ ਮੇਰੀ ਗੱਲ ਉਹਨੂੰ ਠੀਕ ਤਰ੍ਹਾਂ ਸਮਝਾ ਸਕਿਆ ਕਿ ਨਹੀਂ ਰੁਬਿੰਦ ਸਿਖਾਏਗੀ ਤ ਗਾਉਣ ਵਾਲਾ ਬਿਨ ਲਫਜ਼ੋਂ ਭਾਵ ਵੀ ਸਮਝ ਸਕਦਾ ਸੀ ਉਹਦੀਆਂ ਅੱਖਾਂ ਦੀ ਤੱਕਣੀ ਤੇ ਉਹਦੀ ਹੱਥਾਂ ਦੀ ਕੁੱਟਣੀ ਮੈਨੂੰ ਹੰਗਾਰਾ ਦੇ ਰਹੀਆਂ ਸਨ ਤੇ ਮੈਂ ਉਹਨੂੰ ਆਖ ਰਿਹਾ ਸੀ ਲੈ ਮੈਂ ਤੈਨੂੰ ਨਹੀਂ ਜਾਣਦਾ ਪਰ ਤੈਨੂੰ ਹਮੇਸ਼ਾ ਯਾਦ ਰੱਖਾਂਗਾ ਤੇਰੇ ਬੁੱਢੇ ਪਿਓ ਨੂੰ ਤੇਰੀ ਚੰਗੀ ਮਾਂ ਨੂੰ ਉਹਦੇ ਪੇਕੇ ਘਰ ਵਗਦੀ ਨਦੀ ਨੂੰ ਤੇਰੇ ਪੌਣਾ ਦੇ ਗੀਤਾਂ ਨੂੰ ਤੇਰੇ ਭਗਵਾਨ ਨੂੰ ਜਿਹੜਾ ਸੁਪਨਿਆਂ 'ਚ ਤੇਰੇ ਲਈ ਰੁਪਈਆਂ ਦਾ ਮੀਂਹ ਵਰੌਂਦਾ ਗੱਡੀ ਤੁਰ ਪਈ ਸੀ ਅੰਜੂ ਗਾੜੂ ਨਾਲ-ਨਾਲ ਤੁਰਿਆ ਰਿਹਾ ਸੀ ਵੇਖ ਕੇ ਕਾਲੀ ਨਾਲ ਮੈਂ ਉਹਦਾ ਹੱਥ ਛੱਡ ਦਿੱਤਾ ਮੈਂ ਤੈਨੂੰ ਕਦੇ ਨਹੀਂ ਭੁੱਲਾਂਗਾ ਅੰਜੂ ਗਾੜੂ ਉਹ ਤੱਕ ਰਿਹਾ ਸੀ ਉਹ ਤੱਕਦਾ ਹੀ ਰਿਹਾ ਫਿਰ ਦਿਸਣੋਂ ਹਟ ਗਿਆ ਪਰ ਮੇਰੀ ਸਾਰੀ ਬਾਟ ਗੱਡੀ 'ਚ ਮੇਰੇ ਲਈ ਗੋਂਦਾ ਰਿਹਾ ਧੰਨਵਾਦ